नशा जिवें वंडिया जांदा सीगा अकालियां वेले उस तरह कांग्रेसियां वेले वंडिया जांदा है। अवेलेबल हैगा एंड अवेलेबल रहेगा क्योंकि यह बड़ा वड्डा एक मुद्दा हैगा। लेकिन की सरकार ने कोशिश की थी भी नशा जिहड़ा हैगा मुक्त पंजाब नूं बनाया जाए। निरंजन सिंह उन्होंने उदों दे रेवेन्यू मिनिस्टर बिक्रम सिंह मजीठिया उन्होंने तो जो पुछगिछ की उन्होंने बेस बनिया, जगदीश भोला के बयान बेस बने, उदा केस बेस बनिया, ये सारा कुछ ही इट मीनस कि उस रिपोर्ट के आप वैसे वो कह रहे हैं कि सीलबंद रिपोर्ट है, सीलबंद रिपोर्ट है, पर क्यासे जेकर साढ़े वर्गे एक मामूली जिहे पत्रकार जो है ने क्यासे कि यह कुछ हो सकता है इस रिपोर्ट च, तो सरकार को तो पता ही है कि रिपोर्ट में की है। आप मन ले जाए कि हाई कोर्ट केस पेंडिंग है, पंजाब सरकार का जिहड़ा स्टैंड है कि असीं रिपोर्ट तां नहीं एक्ट कौन कर रहे कि हाई कोर्ट पेंडिंग है, तो की तुसीं इह दस सकदे हो कि 23/5/2018 तो बाद तुसीं एक भी दरखास्त लगाई होए हाई कोर्ट नूं कि असीं जी एक्शन लेना चाहते हैं, मेहरबानी करके रिपोर्ट खोलो। चीफ मिनिस्टर नूं चेंज कर लिया, AG चेंज कर लिया, कि नवे आए AG ने कोई दरखास्त दिती जी? ਤੁਸੀਂ ਕੋਸ਼ਿਸ਼ ਕੀਤੀ ਹੈ ਵੀ ਲੰਬੀ ਚੱਲੀ ਜਾਵੇ ਅਤੇ ਆਪਣੇ ਆਪ ਸਮਾਂ ਸਾਡਾ ਟੱਪਿਆ ਰਹੇ। ਜਿਹੜਾ ਅਮਰਿੰਦਰ ਸਿੰਘ ਨੇ ਅਕਾਲੀਆਂ ਨਾਲ ਇੱਕ ਪੈਕਟ ਕੀਤਾ ਹੋਇਆ ਸੀਗਾ ਵੀ ਅਸੀਂ ਤੁਹਾਡੇ ਖਿਲਾਫ਼ ਕੁਛ ਨਹੀਂ ਕਰਾਂਗੇ, ਤੁਸੀਂ ਜੇ ਕੱਲ੍ਹ ਨੂੰ ਪਾਵਰ ਚਾਹੀਦੇ ਸਾਡੇ ਖਿਲਾਫ਼ ਨਾ ਕਰਾਂ, ਰਾਜ ਹੀ ਆਪਾਂ ਕਰਨਾ, 5 ਸਾਲ ਅਸੀਂ ਕਰ ਲਾਂਗੇ, 5 ਸਾਲ ਤੁਸੀਂ ਕਰ ਲੈਣਾ, ਅਤੇ ਇੱਕ ਦੂਸਰੇ ਖਿਲਾਫ਼ ਆਪਾਂ ਕੇਸ ਨਹੀਂ ਕਰਨਾ। कि सरकार कानूनी तौर के उत्ते पाबंद है कि वह हाईकोर्ट जदों तक रिपोर्ट नहीं खोलती, हाईकोर्ट जदों तक उसके उत्ते कोई ऑर्डर नहीं करती उदों तक कार्रवाई नहीं कर सकती, या जब तुहानूं पता लग गया कि वह चोर है तो सरकार तो फड़ सकती है उन्हें कि नहीं फड़ सकती? जिहड़ी है जस्टिस राजन गुप्ता के बेंच से जदों अतुल नंदा होरी लास्ट टाइम पेश होए ने, मैं जज साहब नूं कहा, मैं कहा जज साहब यह बहाना लगाते हैं भी तुहाडे कोल केस पेंडिंग पे है, कहिंदा अज तक कोई रोक नहीं लाई। हुण मैं जदों भी लिखदा कि जी फलानी तरीक नूं रिपोर्ट शायद खुल जाए, ज़्यादा लोग यह लिखते यह नहीं खुलनी जी, इस कुछ नहीं होना जी, इस कुछ नहीं निकलेगा। ईवन साढ़े वकील भरा लिखते हैं, यह बेविश्वासी का माहौल जिहड़ा बनाया है ना, यह सब तो ज़्यादा डेंजरस है। जदों लोगों के मन में यह गल भारू हो जाए कि इंसाफ मिलना ही नहीं है, इतने इंसाफ का राज नहीं है, पॉलिटिशियन जो मर्जी कर सकते हैं, वो सब तो ज़्यादा डेंजरस सिचुएशन होती है एक डेमोक्रेसी। नवजोत सिंह सिद्धू की लगता कि वह जो सवेरे उठ के ट्वीट कर देंगे ने कि अज इंसाफ हो जाएगा हाई कोर्ट च, अज ये हो जाएगा, अज तरीक लगी, अज ये लगी है, कि वह उन्होंने तुम यह शीशा दिखा दो कि भाई साहब तुम अपनी सरकार को कहो कि हमने काम कर लवे, एक्शन ले लवे, बजाय कि सवेरे उठ के वह चिड़ी की पूछ दबर नालो। अजय चन्नी साहब जिस कुर्सी पर बैठे ने उसके पीछे घालना तो नवजोत सिद्धू की है, पर घालना याद करने की लड़ नहीं, तो हम तो चीफ मिनिस्टर बन गए। ਕੱਲ੍ਹ ਜੀ ਸਕਾਈ ਨਿਊਜ਼ ਪੰਜਾਬ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, ਮੈਂ ਹਾਂ ਤੁਹਾਡਾ ਹੋਸਟ ਨੀਲ ਭੁਲਿੰਦਰ ਸਿੰਘ। ਪੰਜਾਬ ਵਿੱਚ ਵਿਧਾਨ ਸਭਾ ਚੋਣਾਂ ਬਿਲਕੁਲ ਸਿਰ 'ਤੇ ਆ ਚੁੱਕੀਆਂ ਨੇ, ਇਹ ਬਿਲਕੁਲ ਉਹੋ ਜਿਹਾ ਹੀ ਸਮਾਂ ਹੈ ਜਿਸ ਤਰ੍ਹਾਂ 2017 ਦੀਆਂ ਚੋਣਾਂ ਤੋਂ ਪਹਿਲਾਂ ਪੰਜਾਬ ਵਿੱਚ ਨਸ਼ਿਆਂ ਦੇ ਕੇਸ ਦੀ ਤੂਤੀ ਬੋਲਦੀ ਸੀ। ਕਿਹਾ ਜਾਂਦਾ ਸੀ ਕਿ ਇਸ ਵਾਰ ਇਹ ਨਸ਼ਿਆਂ ਦਾ ਕੇਸ ਜਿਹੜਾ ਹੈਗਾ ਚੋਣਾਂ 'ਚ ਰੁੱਖ ਪਲਟ ਦੇਵੇਗਾ, ਅਤੇ ਹੋਇਆ ਵੀ ਬਿਲਕੁਲ ਇਸ ਤਰ੍ਹਾਂ ਹੀ। ਅਕਾਲੀ ਦਲ ਨੂੰ ਬਹੁਤ ਬੁਰੀ ਹਾਰ ਮਿਲੀ, ਅਕਾਲੀ ਦਲ ਦੇ ਉੱਤੇ ਜਿਸ ਤਰ੍ਹਾਂ ਹੋਰ ਦਾਗ ਸੀਗੇ ਇਹ ਵੀ ਬਹੁਤ ਵੱਡਾ ਦਾਗ ਸੀ ਕਿ ਨਸ਼ੇ ਬਹੁਤ ਵੱਡੇ ਪੱਧਰ ਦੇ ਉੱਤੇ, ਵਿਆਪਕ ਪੱਧਰ ਦੇ ਉੱਤੇ ਅਕਾਲੀ ਦਲ ਦੇ ਰਾਜ ਦੇ ਵਿੱਚ ਨਾ ਸਿਰਫ ਫੈਲੇ, ਸਗੋਂ ਅਕਾਲੀ ਦਲ ਦੇ ਨਾਮਵਰ ਨੇਤਾ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਨਸ਼ਿਆਂ ਦੇ ਜਿਹੜੇ ਕੁਝ ਸੌਦਾਗਰ ਸੀਗੇ ਉਹਨਾਂ ਨੂੰ ਕਥਿਤ ਤੌਰ 'ਤੇ ਸਰਪ੍ਰਸਤੀ ਦੇਣ ਦੇ ਵੱਡੇ ਇਲਜ਼ਾਮ ਲੱਗੇ। ਹੁਣ ਮੁੜ ਕੇ 5 ਸਾਲ ਦਾ ਸਮਾਂ ਬੀਤ ਗਿਆ ਪਰ ਇਸ ਕੇਸ ਦੇ ਵਿੱਚ ਕੋਈ ਪ੍ਰੋਗਰੈਸ ਨਹੀਂ ਹੋਈ। ਇਸ ਗੱਲ ਨੂੰ ਵੇਖਦਿਆਂ ਨਾਮਵਰ ਵਕੀਲ ਐਡਵੋਕੇਟ ਨਵਕਿਰਨ ਸਿੰਘ ਉਹਨਾਂ ਨੇ 5-4 ਮਹੀਨੇ ਪਹਿਲਾਂ ਪੰਜਾਬ ਅਤੇ ਹਰਿਆਣਾ ਹਾਈਕੋਰਟ 'ਚ ਇੱਕ ਅਰਜ਼ੀ ਮੂਵ ਕੀਤੀ ਸੀ ਜਿਸ 'ਚ ਬਿਨੈ ਕੀਤੀ ਸੀ ਕਿ ਜਿਹੜੀ STF ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਆਪਣੇ ਚੋਣ ਮੈਨੀਫੈਸਟੋ ਦੇ ਉਸ ਵਾਅਦੇ ਨੂੰ ਪੂਰਾ ਕਰਦੇ ਹੋਏ ਕਿ ਮੈਂ ਨਸ਼ਿਆਂ ਨੂੰ ਖਤਮ ਕਰ ਦਿਆਂਗਾ ਪੰਜਾਬ 'ਚੋਂ, ਕਿ ਉਹ ਬਣਾਈ ਸੀ ਅਤੇ ਉਸਨੇ ਇੱਕ ਬਕਾਇਦਾ ਤੌਰ 'ਤੇ ਸੀਲਬੰਦ ਰਿਪੋਰਟ ਇਸ ਮੁੱਦੇ ਦੇ ਉੱਤੇ ਹਾਈਕੋਰਟ ਨੂੰ ਦਿੱਤੀ ਸੀ, ਜਿਸ ਨੂੰ ਕਿ ਹਾਈਕੋਰਟ ਨੇ ਉਸੇ ਤਰ੍ਹਾਂ ਰੱਖਿਆ ਹੋਇਆ, ਇੱਕ ਵਾਰ ਖੋਲ੍ਹ ਕੇ ਆਪ ਜੱਜਾਂ ਨੇ ਪੜ੍ਹ ਕੇ ਰੱਖਿਆ ਹੋਇਆ। ਮੁੜ ਕੇ ਹਾਲਾਤ ਇਸ ਤਰ੍ਹਾਂ ਦੇ ਬਣੇ, ਉਸ 'ਚ ਕਈ ਗੱਲਾਂ ਹੋ ਸਕਦੀਆਂ ਜੋ ਕਿ ਹੁਣ ਸਾਡੇ ਜਿਹੜਾ ਹੈਗਾ ਇਸ ਗੱਲਬਾਤ ਦਾ ਵਿਸ਼ਾ ਨਹੀਂ, ਵਿਸਥਾਰ ਜ਼ਿਆਦਾ ਚਲਾ ਜਾਏਗਾ, ਪਰ ਉਹ ਰਿਪੋਰਟ ਜਿਹੜੀ ਹੈਗੀ ਦੁਬਾਰਾ ਖੁੱਲ੍ਹ ਜੇ ਜੇਕਰ ਹੁਣ ਤਾਂ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਜਾਏਗਾ। ਸਪਸ਼ਟ ਹੋ ਜਾਏਗਾ ਕਿ ਕੀ ਬਿਕਰਮ ਸਿੰਘ ਮਜੀਠੀਆ ਇਸ ਮਾਮਲੇ 'ਚ ਕਿਤੇ ਨਾ ਕਿਤੇ ਕੋਈ ਉਹਨਾਂ ਦਾ ਕੋਈ ਜਿਹੜਾ ਹੈਗਾ ਕੋਈ ਕਸੂਰ ਹੈ ਜਾਂ ਉਹ ਬੇਕਸੂਰ ਨੇ ਜਾਂ ਕੋਈ ਹੋਰ ਲੋਕ ਕਸੂਰਵਾਰ ਨੇ। ਮਤਲਬ ਕਹਿਣ ਦਾ ਕਿ ਸਾਰੀ ਚੀਜ਼ ਅਗਰ ਸਪਸ਼ਟ ਹੋ ਜਾਏ ਤਾਂ ਚੋਣਾਂ ਜਿਹੜੀਆਂ ਹੈਗੀਆਂ ਨੇ ਉਹ ਬੜੀਆਂ ਜਿਹੜਾ ਵੋਟਰ ਹੈ ਉਸਨੂੰ ਬੜੀ ਸੌਖ ਹੋ ਜਾਏਗੀ ਕਿ ਕਿਹੜੇ
ਜਿਹੜੇ ਨੇ ਖਲਨਾਇਕ ਨੇ ਪੰਜਾਬ ਦੇ ਅਤੇ ਕਿਹੜੇ ਨਾਇਕ ਨੇ ਜਾਂ ਕਿਹੜਿਆਂ ਨੂੰ ਅਸੀਂ ਗਲਤ ਸਮਝ ਰਹੇ ਹਾਂ, ਕਿਹੜੇ ਲੋਕ ਸਹੀ ਸੀ। ਸੋ ਇਹ ਮੁੱਦੇ ਦੇ ਉੱਤੇ ਇਹ ਕੇਸ ਦੁਬਾਰਾ ਥੋੜ੍ਹੀ ਜਿਹੀ ਰਫ਼ਤਾਰ ਜਿਹੜੀ ਹੈਗੀ ਆ ਹੁਣ ਫੜੀ ਹੈ। 13 ਅਕਤੂਬਰ ਨੂੰ ਅਗਲੀ ਤਰੀਕ ਪਈ ਆ, ਹਾਲਾਂਕਿ ਨਵੰਬਰ 'ਚ ਦੱਸਿਆ ਜਾ ਰਿਹਾ ਸੀ ਤਰੀਕ ਹੈ, ਪਰ ਜੱਜ ਸਾਹਿਬ ਨੇ ਬੜੀ ਸੂਝਬੂਝ ਤੋਂ ਕੰਮ ਲੈਂਦਿਆਂ ਅਤੇ ਵਕੀਲ ਸਾਹਿਬ ਦੀ ਜਿਹੜੀ ਹੈਗੀ ਹੈ ਬੇਨਤੀ ਨੂੰ ਪ੍ਰਵਾਨ ਕਰਦਿਆਂ ਨੇੜੇ ਦੀ ਤਰੀਕ ਦਿੱਤੀ ਹੈ। ਪਰ ਇਸ ਗੱਲ ਦਾ ਇੱਕ ਹੋਰ ਵੱਡਾ ਪਹਿਲੂ ਉੱਭਰ ਕੇ ਇਹ ਸਾਹਮਣੇ ਆ ਰਿਹਾ ਹੈ ਕਿ ਕੀ ਪੰਜਾਬ ਸਰਕਾਰ, ਜੋ ਕਿ 1 ਮਹੀਨਾ ਪਹਿਲਾਂ ਤੱਕ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਿੱਚ ਸੀ ਅਤੇ ਅੱਜ ਕੱਲ੍ਹ ਉਹ ਚਰਨਜੀਤ ਸਿੰਘ ਚੰਨੀ ਜੋ ਕਿ ਦੂਜੇ ਕਾਂਗਰਸ ਦੇ ਕੱਦਾਵਰ ਨੇਤਾ ਨੇ, ਉਹਨਾਂ ਦੀ ਮੁੱਖ ਮੰਤਰੀਸ਼ਿਪ ਦੇ ਥੱਲੇ ਹੈ, ਕੀ ਉਹ ਸਿਰਫ ਹਾਈਕੋਰਟ ਵੱਲ ਹੀ ਵੇਖ ਰਹੀ ਹੈ ਜਾਂ ਹਾਈਕੋਰਟ ਵੱਲ ਵੇਖਣ ਨੂੰ ਹੀ ਪਾਬੰਦ ਹੈ ਕਿ ਹਾਈਕੋਰਟ ਜਿਹੜਾ ਹੈਗਾ ਉਸ ਰਿਪੋਰਟ ਨੂੰ ਖੋਲ੍ਹੇਗਾ ਅਤੇ ਉਸ ਰਿਪੋਰਟ ਤੋਂ ਬਾਅਦ ਉਹ ਉਸ 'ਤੇ ਫੈਸਲਾ ਦੇਵੇਗਾ ਕਿ ਇਹ ਬੰਦਾ ਦੋਖੀ ਹੈ, ਇਹਨੂੰ ਫੜ ਕੇ ਮੇਰੇ ਕੋਲ ਲਿਆਓ ਅਤੇ ਮੈਂ ਅੱਗੇ ਪ੍ਰੋਸੀਡਿੰਗ ਜਾਂ ਸੁਣਵਾਈਆਂ ਸ਼ੁਰੂ ਕਰਾਂ, ਜਾਂ ਫਿਰ ਪੰਜਾਬ ਸਰਕਾਰ ਆਪਣੇ ਤੌਰ ਦੇ ਉੱਤੇ ਵੀ ਸਮਰੱਥ ਹੈ, ਕੰਪੀਟੈਂਟ ਜਿਹਨੂੰ ਆਪਾਂ ਕਹਿੰਦੇ ਹਾਂ ਕਾਨੂੰਨੀ ਭਾਸ਼ਾ 'ਚ, ਕਿ ਉਹ ਵੀ ਉਸ ਰਿਪੋਰਟ ਦੇ ਜਦੋਂ ਰਿਪੋਰਟ ਇਹਨਾਂ ਨੇ ਦਿੱਤੀ ਹੈ ਤਾਂ ਕੀ ਉਹ ਵੀ ਉਸ 'ਤੇ ਕਾਰਵਾਈ ਕਰ ਸਕਦੀ ਹੈ। ਇਹ ਵੱਡਾ ਸਵਾਲ ਵੀ ਹੈ ਅਤੇ ਜੇਕਰ ਇਸ ਦਾ ਜਵਾਬ ਹਾਂ ਵਿੱਚ ਹੈ ਤਾਂ ਫਿਰ ਇੱਦਾਂ ਲੱਗਦਾ ਹੈ ਕਿ ਜਿਸ ਤਰ੍ਹਾਂ ਪਿਛਲੀ ਸਰਕਾਰ ਨੇ ਇਸ ਮਾਮਲੇ ਨੂੰ ਠੰਡੇ ਬਸਤੇ 'ਚ ਪਾਈ ਰੱਖਿਆ, ਤਾਂ ਉਸ ਤਰ੍ਹਾਂ ਹੀ ਹੁਣ ਦੀ ਜਿਹੜੀ ਸਰਕਾਰ ਚਰਨਜੀਤ ਸਿੰਘ ਚੰਨੀ ਦੀ ਅਗਵਾਈ ਵਾਲੀ ਹੈ, ਜਿਹਦੇ ਪਿੱਛੇ ਨਵਜੋਤ ਸਿੰਘ ਸਿੱਧੂ ਦੀ ਕਾਫੀ ਘਾਲਣਾ ਹੈ, ਤਾਂ ਇਹ ਸਰਕਾਰ ਦਾ ਵੀ ਰਵੱਈਆ ਉਹੀ ਹੈ। ਇਸ ਮੁੱਦੇ 'ਤੇ ਇਸ ਮਾਮਲੇ 'ਚ ਹਾਈਕੋਰਟ ਦੇ ਵਿੱਚ ਦੁਬਾਰਾ ਇਹ ਅਰਜ਼ੀ ਪਾਉਣ ਵਾਲੇ ਵਕੀਲ ਸਾਹਿਬ ਐਡਵੋਕੇਟ ਨਵਕਿਰਨ ਸਿੰਘ ਇਸ ਵਕਤ ਸਕਾਈ ਨਿਊਜ਼ ਪੰਜਾਬ ਨਾਲ ਬਣੇ ਹੋਏ ਨੇ। ਸਤਿ ਸ਼੍ਰੀ ਅਕਾਲ ਸਰ। ਮੈਂ ਥੋੜ੍ਹਾ ਮਾਫ਼ੀ ਚਾਹੁੰਦਾ ਕਿ ਸਮਾਂ ਜ਼ਿਆਦਾ ਲੈ ਲਿਆ, ਕਿਉਂਕਿ ਕੇਸ ਬੜਾ ਪੇਚੀਦਾ ਹੈ, ਲੰਮਾ ਹੈ ਅਤੇ ਦੱਸਣਾ ਜ਼ਰੂਰੀ ਸੀ। ਜੀ, ਕੀ ਮੈਂ ਦਰੁਸਤ ਕਹਿ ਰਿਹਾ ਕਿ ਪੰਜਾਬ ਸਰਕਾਰ ਸਿਰਫ ਪਾਬੰਦ ਨਹੀਂ ਹੈਗੀ ਕਿ ਹਾਈਕੋਰਟ ਵੱਲ ਹੀ ਵੇਖਣਾ? ਦੇਖੋ ਜੀ, ਮੈਂ ਤਾਂ ਆਪ ਇਹ ਕਹਿ ਰਿਹਾ ਕਿ ਰਿਪੋਰਟ ਤੁਹਾਡੀ ਹੈ ਜੀ, ਤੁਸੀਂ ਉਸ ਰਿਪੋਰਟ ਨੂੰ ਹਾਈਕੋਰਟ ਨੇ ਪਹਿਲੇ STF ਨੂੰ ਕਿਹਾ ਵੀ ਤੁਸੀਂ ਇਨਕੁਆਇਰੀ ਕਰੋ ਜੀ। ਇਨਕੁਆਇਰੀ ਤੋਂ ਬਾਅਦ ਜੋ ਰਿਪੋਰਟ ਆਈ, ਉਹਨਾਂ ਨੇ ਦੇਖਿਆ, ਕਿਉਂਕਿ ਅਸੀਂ ਤਾਂ ਪੜ੍ਹੀ ਨਹੀਂ, ਉਹਨਾਂ ਨੇ ਕੋਈ ਇਹੋ ਜਿਹੀ ਗੱਲਾਂ ਦੇਖੀਆਂ ਜਿਹਦੀ ਸਰਕਾਰ ਨੂੰ ਕਾਰਵਾਈ ਕਰਨੀ ਚਾਹੀਦੀ ਹੈ। ਪਹਿਲੀ ਗੱਲ ਤਾਂ STF ਦੀ ਰਿਪੋਰਟ ਵੀ ਉਹਨਾਂ ਦੀ ਆਪਣੀ ਰਿਪੋਰਟ ਹੈ, ਫਿਰ STF ਦੀ ਰਿਪੋਰਟ ਦੇ ਉੱਤੇ ਜਿਹੜੀ ਵੀ ਰਿਪੋਰਟ ਪੰਜਾਬ ਸਰਕਾਰ ਨੇ ਦਿੱਤੀ ਉਹ ਵੀ ਉਹਦੀ ਆਪਣੀ ਰਿਪੋਰਟ ਹੈ। ਅਤੇ ਹੁਣ ਉਹ ਰਿਪੋਰਟ ਦੇ ਨੂੰ ਸਬਮਿਟ ਕੀਤਿਆਂ ਵੀ 23/5/2018, ਅੱਜ 3 ਸਾਲ 3.5 ਸਾਲ ਹੋ ਗਏ। ਜੇ ਸਪੋਜ਼ ਹੈ ਆਪਾਂ ਮੰਨ ਲਈ ਜਾਏ ਕਿ ਹਾਈਕੋਰਟ ਕੇਸ ਪੈਂਡਿੰਗ ਹੈ, ਪੰਜਾਬ ਸਰਕਾਰ ਦਾ ਜਿਹੜਾ ਸਟੈਂਡ ਹੈ ਕਿ ਅਸੀਂ ਰਿਪੋਰਟ ਤਾਂ ਨਹੀਂ ਐਕਟ ਪੋਨ ਕਰ ਰਹੇ ਕਿ ਹਾਈਕੋਰਟ ਪੈਂਡਿੰਗ ਹੈ, ਤਾਂ ਕੀ ਤੁਸੀਂ ਇਹ ਦੱਸ ਸਕਦੇ ਹੋ ਕਿ 23/5/2018 ਤੋਂ ਬਾਅਦ ਤੁਸੀਂ ਇੱਕ ਵੀ ਦਰਖਾਸਤ ਲਗਾਈ ਹੋਏ ਹਾਈਕੋਰਟ ਨੂੰ ਕਿ ਅਸੀਂ ਜੀ ਐਕਸ਼ਨ ਲੈਣਾ ਚਾਹੁੰਦੇ ਹਾਂ, ਮਿਹਰਬਾਨੀ ਕਰਕੇ ਰਿਪੋਰਟ ਖੋਲ੍ਹੋ ਸਰਕਾਰ ਵੱਲੋਂ AG ਨੰਦਾ ਵੱਲੋਂ, ਜਿਹੜੇ ਉਸ ਵਕਤ AG ਨੰਦਾ ਵੱਲੋਂ? ਅੱਛਾ, AG ਨੰਦਾ ਚਲਾ ਗਿਆ, ਤੁਸੀਂ ਉਹਨੂੰ ਜਿਹੜਾ ਹੈਗਾ ਚੀਫ ਮਿਨਿਸਟਰ ਨੂੰ ਚੇਂਜ ਕਰ ਲਿਆ, AG ਚੇਂਜ ਕਰ ਲਿਆ, ਕਿ ਨਵੇਂ ਆਏ AG ਨੇ ਕੋਈ ਦਰਖਾਸਤ ਦਿੱਤੀ ਜੀ ਕਿ ਅਸੀਂ ਵੀ ਚਾਹੁੰਦੇ ਹਾਂ ਜੀ ਰਿਪੋਰਟ ਖੋਲ੍ਹੋ, ਅਸੀਂ ਕਾਹਲੇ ਹਾਂ ਅਤੇ ਐਕਟ ਅਪੋਨ ਕਰਨ ਲਈ? ਹੁਣ ਕੱਲ੍ਹ ਉਹ ਕਹਿੰਦੇ ਅਦਾਲਤ ਜੀ ਆਈ ਡੋਂਟ ਅਪੋਜ਼ ਇਟ, ਅਪੋਜ਼ ਤਾਂ ਤੂੰ ਕਰ ਹੀ ਨਹੀਂ ਸਕਦਾ। ਹਾਂ, ਅਪੋਜ਼ ਕਰਨ ਦਾ ਤਾਂ ਤੈਨੂੰ ਸਵਾਲ ਹੀ ਨਹੀਂ ਪੁੱਛਿਆ ਗਿਆ। ਉਹ ਤਾਂ ਪਹਿਲਾਂ AG ਕਦੀ ਮੈਨੂੰ ਅਪੋਜ਼ ਨਹੀਂ ਸੀ ਕਰਦਾ, ਕਿਉਂਕਿ ਅਦਾਲਤ ਵਿੱਚ ਤਾਂ ਅਸੀਂ ਝੂਠੇ ਹੈਗੇ ਹੋ। ਹਾਂਜੀ, ਤੁਹਾਡੇ ਕੋਲ ਪੈਰ ਹੀ ਨਹੀਂ, ਤੁਸੀਂ ਮੇਰੀ ਉਸ ਦਰਖਾਸਤ ਨੂੰ ਅਪੋਜ਼ ਕਿਵੇਂ ਕਰੋਗੇ? ਪਰ ਤੁਸੀਂ ਕੋਸ਼ਿਸ਼ ਕੀਤੀ ਹੈ ਵੀ ਲੰਬੀ ਚੱਲੀ ਜਾਵੇ ਅਤੇ ਆਪਣੇ ਆਪ ਸਮਾਂ ਸਾਡਾ ਟੱਪਿਆ ਰਹੇ। ਜਿਹੜਾ ਅਮਰਿੰਦਰ ਸਿੰਘ ਨੇ ਅਕਾਲੀਆਂ ਨਾਲ ਇੱਕ ਪੈਕਟ ਕੀਤਾ ਹੋਇਆ ਸੀਗਾ ਵੀ ਅਸੀਂ ਤੁਹਾਡੇ ਖਿਲਾਫ਼ ਕੁਛ ਨਹੀਂ ਕਰਾਂਗੇ, ਤੁਸੀਂ ਜੇ ਕੱਲ੍ਹ ਨੂੰ ਪਾਵਰ 'ਚ ਆਏ ਸਾਡੇ ਖਿਲਾਫ਼ ਨਾ ਕਰਾਂ, ਅਤੇ ਲੋਕਾਂ ਦਾ ਕੋਈ ਹੋਰ ਜਿਹੜਾ ਹੈਗਾ ਅੰਦਰ ਖਾਤੇ ਲੈਣ ਦੇਣ ਚੱਲਦਾ ਹੋਏਗਾ, ਹੋ ਸਕਦਾ ਕਾਰੋਬਾਰੀ ਵੀ ਨਹੀਂ। ਇਹ ਵੀ ਹੁੰਦਾ ਜੀ ਵੀ ਤੁਸੀਂ ਸਾਨੂੰ ਨਾ ਪ੍ਰੋਸੀਕਿਊਟ ਕਰਨਾ, ਅਸੀਂ ਤੁਹਾਨੂੰ ਨਹੀਂ ਕਰਾਂਗੇ, ਹੈ ਨਾ ਜੀ। ਰਾਜ ਹੀ ਆਪਾਂ ਕਰਨਾ, 5 ਸਾਲ ਅਸੀਂ ਕਰ ਲਾਂਗੇ, 5 ਸਾਲ ਤੁਸੀਂ ਕਰ ਲੈਣਾ, ਅਤੇ ਇੱਕ ਦੂਸਰੇ ਦੇ ਖਿਲਾਫ਼ ਆਪਾਂ ਕੇਸ ਨਹੀਂ ਕਰਨੇ ਜੀ, ਇਹੋ ਜਿਹਾ ਪੈਕਟ ਲੱਗਦਾ। ਕਿਉਂਕਿ ਅਦਰਵਾਈਜ਼ ਜਿਸ ਮੁੱਦੇ ਦੇ ਉੱਤੇ ਤੁਸੀਂ ਇਲੈਕਸ਼ਨ ਲੜੀ ਹੋਵੇ, ਕਾਂਗਰਸ ਨੇ ਲੜੀ ਹੋਵੇ, ਉਸ ਮੁੱਦੇ 'ਤੇ ਕੰਮ ਨਾ ਕਰਨਾ ਅਤੇ ਅਗਲੀ ਇਲੈਕਸ਼ਨ ਹਾਰਨ ਵਾਸਤੇ ਤੁਹਾਨੂੰ ਆਪ ਪਤਾ, ਪਰ ਕਿਉਂਕਿ ਕੈਪਟਨ ਨੂੰ ਪਤਾ ਸੀਗਾ ਕਿ ਮੈਂ ਤਾਂ ਅਗਲੀ ਇਲੈਕਸ਼ਨ ਲੜਨੀ ਨਹੀਂ ਹੈ, ਇੰਨੀ ਮੇਰੀ ਉਮਰ ਹੋ ਜਾਣੀ ਹੈ ਅਤੇ ਮੇਰਾ ਕੀ ਫਰਕ ਪੈਂਦਾ। ਲੇਕਿਨ ਜਿਹੜੇ ਬਾਕੀ ਕਾਂਗਰਸੀ ਨੇ ਉਹ ਜਵਾਨ ਨੇ, ਉਹ ਸਮਝਦੇ ਨੇ ਵੀ ਜੇ ਅਸੀਂ ਇਹ ਮੁੱਦਿਆਂ ਦੇ ਉੱਤੇ ਨਹੀਂ ਖਰੇ ਉਤਰੇ ਤਾਂ ਅਸੀਂ ਲੋਕਾਂ 'ਚ ਜਾਵਾਂਗੇ ਕਿਵੇਂ। ਤਾਂ ਹੀ ਉਹਨਾਂ ਨੇ ਕੈਪਟਨ ਨੂੰ ਲਾ ਕੇ ਆਪਣੇ ਆਪ ਨੂੰ ਬਚਾਇਆ। ਪੰਜਾਬ ਦੇ ਲੋਕਾਂ ਦਾ ਕਿਸੇ ਨੂੰ ਕੋਈ ਧਿਆਨ ਨਹੀਂ ਹੈ, ਨਾ ਅਕਾਲੀਆਂ ਨੂੰ ਨਾ ਕਾਂਗਰਸੀਆਂ ਨੂੰ ਜੀ। ਨਸ਼ਾ ਜਿਹੜਾ ਹੈਗਾ ਜਿਵੇਂ ਵੰਡਿਆ ਜਾਂਦਾ ਸੀਗਾ ਕਾਂਗਰਸੀਆਂ ਵੇਲੇ ਅਕਾਲੀਆਂ ਵੇਲੇ, ਉਸ ਤਰ੍ਹਾਂ ਕਾਂਗਰਸੀਆਂ ਵੇਲੇ ਵੰਡਿਆ ਜਾਂਦਾ, ਅਵੇਲੇਬਲ ਹੈਗਾ ਐਂਡ ਅਵੇਲੇਬਲ ਰਹੇਗਾ, ਕਿਉਂਕਿ ਇਹ ਬੜਾ ਵੱਡਾ ਇੱਕ ਮੁੱਦਾ ਹੈਗਾ। ਲੇਕਿਨ ਕੀ ਸਰਕਾਰ ਨੇ ਕੋਸ਼ਿਸ਼ ਕੀਤੀ ਵੀ ਨਸ਼ਾ
ਜਿਹੜਾ ਹੈਗਾ ਮੁਕਤ ਪੰਜਾਬ ਨੂੰ ਬਣਾਇਆ ਜਾਵੇ ਜਾਂ ਨਸ਼ਿਆਂ ਨੂੰ ਸਰਪ੍ਰਸਤੀ ਦੇਣ ਲਈ ਕੋਈ ਜ਼ਿੰਮੇਵਾਰ ਸੀ ਤਾਂ ਉਹਨੂੰ ਕਟਹਿਰੇ 'ਚ ਲਿਆਂਦਾ ਜਾਵੇ ਤਾਂ ਕਿ ਸਬਕ ਮਿਲੇ ਬਾਕੀ ਹੋਰਾਂ ਨੂੰ। ਨੀਲ ਜੀ, ਸਭ ਤੋਂ ਇੰਪੋਰਟੈਂਟ ਗੱਲ ਇਹ ਸੀਗੀ ਕਿ ਲੋਕਾਂ ਵਿੱਚ ਇਹ ਹੈਗਾ ਕਿ ਜਿਹੜੀ ਵੱਡੀ ਮੱਛਲੀ ਆ ਉਹਨਾਂ ਨੂੰ ਹੱਥ ਪੈਂਦਾ ਹੀ ਨਹੀਂ। ਅਤੇ ਜਦੋਂ ਤੁਸੀਂ ਕਿਸੇ ਪੋਲੀਟੀਸ਼ੀਅਨ ਨੂੰ ਹੱਥ ਪਾਉਂਦੇ ਹੋ ਤੁਸੀਂ ਇੱਕ ਆਮ ਬੰਦੇ ਦੇ ਮਨ ਵਿੱਚ ਇੱਕ ਕੌਨਫੀਡੈਂਸ ਬਣਾ ਦਿੰਦੇ ਹੋ ਵੀ ਦੇਖੋ ਇਨਸਾਫ ਦਾ ਰਾਜ ਹੈ। ਹੁਣ ਮੈਂ ਜਦੋਂ ਵੀ ਲਿਖਦਾ ਕਿ ਜੀ ਫਲਾਣੀ ਤਰੀਕ ਨੂੰ ਰਿਪੋਰਟ ਸ਼ਾਇਦ ਖੁੱਲ੍ਹ ਜੇ, ਜ਼ਿਆਦਾ ਲੋਕ ਇਹ ਲਿਖਦੇ ਇਹ ਨਹੀਂ ਖੁੱਲ੍ਹਣੀ ਜੀ, ਹਾਂ ਹੈ ਨਾ ਜੀ, ਇਹ 'ਚ ਕੁਛ ਨਹੀਂ ਹੋਣਾ ਜੀ, ਇਹ 'ਚ ਕੁਛ ਨਹੀਂ ਨਿਕਲੇਗਾ। ਈਵਨ ਸਾਡੇ ਵਕੀਲ ਭਰਾ ਲਿਖਦੇ ਨੇ। ਇਹ ਬੇਵਿਸ਼ਵਾਸੀ ਦਾ ਮਾਹੌਲ ਜਿਹੜਾ ਬਣਾਇਆ ਨਾ, ਇਹ ਸਭ ਤੋਂ ਜ਼ਿਆਦਾ ਡੇਂਜਰਸ ਹੈ ਜੀ। ਜਦੋਂ ਲੋਕਾਂ ਦੇ ਮਨ ਵਿੱਚ ਇਹ ਗੱਲ ਭਾਰੂ ਹੋ ਜਾਏ ਕਿ ਇਨਸਾਫ਼ ਮਿਲਣਾ ਹੀ ਨਹੀਂ ਹੈ, ਇੱਥੇ ਇਨਸਾਫ਼ ਦਾ ਰਾਜ ਨਹੀਂ ਹੈ, ਪੋਲੀਟੀਸ਼ੀਅਨ ਜੋ ਮਰਜ਼ੀ ਕਰ ਸਕਦੇ ਨੇ ਜੀ, ਉਹ ਸਭ ਤੋਂ ਜ਼ਿਆਦਾ ਡੇਂਜਰਸ ਸਿਚੁਏਸ਼ਨ ਹੁੰਦੀ ਹੈ ਇੱਕ ਡੈਮੋਕ੍ਰੇਸੀ ਦੀ ਜੀ। ਤੋ ਸਾਡੀ ਜਿਹੜੀ ਕੋਸ਼ਿਸ਼ ਹੈ, ਸਾਡੀ ਕੋਈ ਦੁਸ਼ਮਣੀ ਤਾਂ ਨਹੀਂ ਹੈਗੀ ਜੀ। ਜਿਸ ਸ਼ਖਸ ਨੂੰ ਅਸੀਂ ਕਹਿ ਰਹੇ ਹਾਂ ਕਿ ਉਹਨੂੰ ਇੰਟੈਰੋਗੇਟ ਕੀਤਾ ਜਾਵੇ, ਉਹਦਾ ਕੋਈ ਦੁਸ਼ਮਣੀ ਨਹੀਂ ਹੈ ਜੀ, ਨਾ ਕਾਂਗਰਸੀਆਂ ਨਾਲ ਕੋਈ ਪਿਆਰ ਹੈ। ਬਿਲਕੁਲ, ਅਸੀਂ ਤਾਂ ਚਾਹੁੰਦੇ ਰੂਲ ਆਫ ਲਾਅ ਹੋਵੇ ਜੀ, ਐਂਡ ਲੋਕਾਂ ਦਾ ਵਿਸ਼ਵਾਸ ਹੋਵੇ ਵੀ ਇੱਥੇ ਰੂਲ ਆਫ ਲਾਅ ਹੈਗਾ, ਅਤੇ ਤਾਂ ਕਿ ਲੋਕ ਜਿਹੜੇ ਨੇ ਆਪਣੇ ਇੱਕ ਅਧਿਕਾਰਾਂ ਦੇ ਵਰਤੋਂ ਕਰਕੇ ਅਗਰ ਕਿਧਰੇ ਉਹ ਇੱਕ ਜੰਗ ਲੜਨਾ ਚਾਹੁਣ ਜੀ ਨਸ਼ਿਆਂ ਦੇ ਖਿਲਾਫ਼ ਤਾਂ ਉਹ ਲੜ ਸਕਣ ਜੀ। ਨਵਕਿਰਨ ਸਿੰਘ ਜੀ, ਜਿਹੜੀ ਇਹ ਨਸ਼ਿਆਂ ਵਾਲਾ ਕੇਸ ਹੈ, ਇਹ ਜਗਦੀਸ਼ ਭੋਲਾ ਕੇਸ ਹੈ, ਬਹੁਤ ਸਾਰੇ ਦਰਸ਼ਕਾਂ ਨੂੰ ਪਤਾ ਹੀ ਹੈ ਇਸ ਗੱਲ ਦਾ, ਬਹੁ ਚਰਚਿਤ ਕੇਸ ਰਿਹਾ ਅਤੇ ਬਹੁ ਕਰੋੜੀ ਕੇਸ ਹੈ ਇਹ। ਇਸ 'ਚ ਕਿਤੇ ਜਾ ਕੇ ਜਗਦੀਸ਼ ਭੋਲਾ ਉਦੋਂ ਦੇ ਜਿਹੜੇ ਹੈਗੇ ਰੈਵਨਿਊ ਮਿਨਿਸਟਰ ਸਰਾਬ ਬਿਕਰਮ ਸਿੰਘ ਮਜੀਠੀਆ ਦਾ ਨਾਮ ਲੈ ਦਿੰਦਾ ਹੈ, ਅਤੇ ਉਸ ਤੋਂ ਬਾਅਦ ਜਿਹੜਾ ਹੈਗਾ ਪੰਜਾਬ ਦੀ ਸਿਆਸਤ ਦੇ ਵਿੱਚ ਤੂਫਾਨ ਆ ਜਾਂਦਾ ਹੈ। ਅਤੇ ਉਸ ਤੋਂ ਬਾਅਦ ਇਨਫੋਰਸਮੈਂਟ ਡਾਇਰੈਕਟੋਰੇਟ ਕੋਲ ਜਿਹੜਾ ਕੇਸ ਤਾਂ ਪਹਿਲਾਂ ਹੀ ਚਲਾ ਗਿਆ ਸੀਗਾ, ਜਿਹੜਾ ਨਸ਼ਿਆਂ ਵਾਲਾ ਕੇਸ ਹੈ ਉਹ ਇਨਫੋਰਸਮੈਂਟ ਡਾਇਰੈਕਟੋਰੇਟ ਜਿਹਨੂੰ ਕਿ ਆਪਾਂ ED ਕਹਿੰਦੇ ਹਾਂ, ਉਸ ਕੋਲ ਵੈਸੇ ਤਾਂ ਸਿੱਧੇ ਤੌਰ 'ਤੇ ਇਸ ਕਰਕੇ ਜਾਂਦਾ ਹੁੰਦਾ ਕਿ ਨਸ਼ਿਆਂ ਦੇ ਰਾਹੀਂ ਬਲੈਕ ਮਨੀ ਨੂੰ ਵਾਈਟ ਕੀਤਾ ਜਾਂਦਾ, ਕਾਲੇ ਧਨ ਨੂੰ ਚਿੱਟਾ ਬਣਾਇਆ ਜਾਂਦਾ। ਤਾਂ ਇਸ ਬਹਾਨੇ ਨਾਲ ਜਿਹੜਾ ਹੈਗਾ, ਵੈਸੇ ਤਾਂ ਨਸ਼ਿਆਂ ਦੇ ਕੇਸ ਨਾਲ ਇਨਫੋਰਸਮੈਂਟ ਡਾਇਰੈਕਟੋਰੇਟ ਦਾ ਕੋਈ ਲੈਣਾ ਦੇਣਾ ਨਹੀਂ, NCB ਦਾ ਲੈਣਾ ਦੇਣਾ, ਜਿਵੇਂ ਕਿ ਅੱਜ ਕੱਲ੍ਹ ਬਾਲੀਵੁੱਡ ਦੇ ਵਿੱਚ ਸ਼ਾਹਰੁਖ ਖਾਨ ਦਾ ਬੇਟਾ ਅਤੇ ਹੋਰ 7 ਜਣੇ ਫਸੇ ਹੋਏ ਨੇ। ਮੇਰਾ ਕਹਿਣਾ ਇਹ ਸੀ ਕਿ ਜਦੋਂ ਤੁਸੀਂ ਉਸ ਨੂੰ ਆਧਾਰ ਬਣਾ ਕੇ ਹੀ STF ਬਣਾਈ ਹੈ ਕਿ ਪਿਛਲੇ 4 ਸਾਲਾਂ 3 ਸਾਲਾਂ ਦੇ ਦੌਰਾਨ ਇਨਫੋਰਸਮੈਂਟ ਡਾਇਰੈਕਟੋਰੇਟ, ਖਾਸ ਕਰ ਇਹਦੇ ਜੁਆਇੰਟ ਡਾਇਰੈਕਟਰ ਤਤਕਾਲੀ ਨਿਰੰਜਨ ਸਿੰਘ, ਉਹਨਾਂ ਨੇ ਉਦੋਂ ਦੇ ਰੈਵਨਿਊ ਮਿਨਿਸਟਰ ਬਿਕਰਮ ਸਿੰਘ ਮਜੀਠੀਆ ਉਹਨਾਂ ਤੋਂ ਜੋ ਪੁੱਛਗਿੱਛ ਕੀਤੀ ਆ ਉਹਨੂੰ ਬੇਸ ਬਣਿਆ, ਜਗਦੀਸ਼ ਭੋਲਾ ਦੇ ਬਿਆਨ ਬੇਸ ਬਣੇ, ਉਹਦਾ ਕੇਸ ਬੇਸ ਬਣਿਆ, ਇਹ ਸਾਰਾ ਕੁਝ ਇਟ ਮੀਨਸ ਕਿ ਉਸ ਰਿਪੋਰਟ ਦੇ ਵਿੱਚ ਆਪਾਂ ਵੈਸੇ ਉਹ ਕਹਿ ਰਹੇ ਹਾਂ ਕਿ ਸੀਲਬੰਦ ਰਿਪੋਰਟ ਹੈ, ਸੀਲਬੰਦ ਰਿਪੋਰਟ ਹੈ, ਪਰ ਕਿਆਸੇ ਜੇਕਰ ਸਾਡੇ ਵਰਗੇ ਇੱਕ ਮਾਮੂਲੀ ਜਿਹੇ ਪੱਤਰਕਾਰ ਨੂੰ ਜੇਕਰ ਹੈਗੇ ਨੇ ਇਹ ਕਿਆਸੇ ਕਿ ਇਹ ਕੁਛ ਹੋ ਸਕਦਾ ਇਸ ਰਿਪੋਰਟ 'ਚ, ਤਾਂ ਸਰਕਾਰ ਨੂੰ ਤਾਂ ਪਤਾ ਹੀ ਹੈ ਕਿ ਰਿਪੋਰਟ ਵਿੱਚ ਕੀ ਹੈ ਕਿ ਸਰਕਾਰ, ਮੈਂ ਸਵਾਲ ਉੱਥੇ ਹੀ ਆਉਂਦਾ, ਕਾਨੂੰਨੀ ਤੌਰ ਦੇ ਉੱਤੇ ਪਾਬੰਦ ਹੈ ਕਿ ਉਹ ਹਾਈਕੋਰਟ ਜਦੋਂ ਤੱਕ ਰਿਪੋਰਟ ਨਹੀਂ ਖੋਲ੍ਹਦੀ, ਹਾਈਕੋਰਟ ਜਦੋਂ ਤੱਕ ਉਸ ਦੇ ਉੱਤੇ ਕੋਈ ਆਰਡਰ ਨਹੀਂ ਕਰਦੀ ਉਦੋਂ ਤੱਕ ਕਾਰਵਾਈ ਨਹੀਂ ਕਰ ਸਕਦੀ, ਜਾਂ ਜਦ ਤੁਹਾਨੂੰ ਪਤਾ ਲੱਗ ਗਿਆ ਕਿ ਉਹ ਚੋਰ ਹੈ ਤਾਂ ਸਰਕਾਰ ਤਾਂ ਫੜ ਸਕਦੀ ਹੈ ਉਹਨੂੰ ਕਿ ਨਹੀਂ ਫੜ ਸਕਦੀ। ਦੇਖੋ, ਕਾਨੂੰਨ ਦੇ ਵਿੱਚ ਲਿਖਿਆ ਹੋਇਆ ਜੀ ਕਿ ਜਦੋਂ ਵੀ ਪੁਲਿਸ ਵਾਲੇ ਦੇ ਧਿਆਨ ਦੇ ਵਿੱਚ ਕੋਈ ਜੁਰਮ ਆਵੇ, ਭਾਵੇਂ ਲਿਖਤ, ਭਾਵੇਂ ਅੱਖੀਂ ਦੇਖਿਆ ਜਾਂ ਸੁਣਿਆ, ਭਾਵੇਂ ਸੁਣਿਆ, ਤਾਂ ਪੁਲਿਸ ਨੂੰ ਪਰਚਾ ਦਰਜ ਕਰਨਾ ਪਵੇਗਾ, ਕਾਰਵਾਈ ਕਰਨੀ ਪਵੇਗੀ, ਪਰਚਾ ਦਰਜ ਕਰਨਾ ਪਵੇਗਾ ਜੇ ਕਾਂਗਰਸ ਕਾਨੂੰਨ 'ਚ ਲਿਖਿਆ ਹੈ, 154 ਸੈਕਸ਼ਨ 'ਚ ਲਿਖਿਆ ਹੋਇਆ CRPC ਜੀ। ਹੁਣ ਜਦੋਂ ਪੁਲਿਸ ਵਾਲਿਆਂ ਨੂੰ ਇਹ ਪਤਾ ਚੱਲ ਗਿਆ ਵੀ ਇਹ ਜੁਰਮ ਹੋਇਆ, ਰਿਪੋਰਟ 'ਚ ਆ ਗਿਆ, ਉਹ ਪੁਲਿਸ ਵਾਲੇ ਨਹੀਂ ਤਿਆਰ ਕੀਤੀ ਹੈ, ਹਾਂ ਨਹੀਂ, ਜਦੋਂ ਮੈਂ ਉਹ ਨਕਲਾਂ ਜਿਹੜੀਆਂ ED ਦੀਆਂ ਦਰਖਾਸਤਾਂ ਮੈਂ ਆਪਣਾ ਜਿਹੜੇ ਸਪੈਸ਼ਲ ਕੋਰਟ ਤੋਂ ਕਢਾ ਕੇ, ਯਾਦ ਹੈ ਤੁਸੀਂ ਕਢਾਈਆਂ ਸੀ, ਮੈਨੂੰ ਯਾਦ ਹੈ, ਕਢਾ ਕੇ ਮੈਂ ਦਰਖਾਸਤ ਇੱਦਾਂ ਲਗਾ ਦਿੱਤੀ, ਮਜੀਠੀਆ ਨੂੰ ਕੀ ਸਵਾਲ ਜਵਾਬ ਹੋਏ ਨੇ ਨਿਰੰਜਨ ਸਿੰਘ ਦੇ, ਉਹ ਸਾਰਾ ਕੁਝ ਉਸ ਆਇਆ ਸੀ, ਉਹ ਵੀ ਆਇਆ ਸੀਗਾ, ਜਿਹੜੇ ਚਹਿਲ ਨਾਲ ਸਵਾਲ ਜਵਾਬ ਹੋਏ ਜਿਹਦੇ ਵਿੱਚ ਸਾਰੇ ਆਏ ਸੀ, ਮਜੀਠੀਆ ਬਾਰੇ ਗੱਲਾਂ ਕੀਤੀਆਂ ਨੇ ਜੀ ਜੀ, ਉਹ ਜਦੋਂ ਚੀਜ਼ਾਂ ਆ ਗਈਆਂ ਤੇ ਉਦੋਂ ਵੀ ਪਰਚਾ ਦਰਜ ਹੋ ਸਕਦਾ ਸੀ, ਅਦਾਲਤ ਤੋਂ ਕੋਈ ਮਨਜ਼ੂਰੀ ਦੀ ਲੋੜ ਨਹੀਂ ਸੀ, ਨਾ ਹੀ ਹੁਣ ਹੈ, ਨਾ ਹੁਣ ਹੈ, ਸਪੋਜ਼ ਇਹ ਕਹਿੰਦੇ ਨੇ ਮਨਜ਼ੂਰੀ ਦੀ ਲੋੜ ਹੈ ਤੇ ਕਿੰਨੇ ਰੋਕਿਆ ਇਹਨਾਂ ਨੂੰ, ਮੈਂ ਤਾਂ ਕਮਲਿਆਂ ਵਾਂਗ ਮਗਰ ਪਿਆ ਹੋਇਆ ਜੀ, ਇਹਨਾਂ ਨੂੰ ਕਿੰਨੇ ਰੋਕਿਆ ਸੀ। ਪਰ ਵੈਸੇ ਮੇਰੀ ਸਿੱਧੀ ਆਪਣੀ ਗੱਲ ਤਾਂ ਨਹੀਂ ਹੋਈ, ਪਰ ਮੈਂ ਇੱਕ ਮੀਡੀਆ ਰਿਪੋਰਟ ਦੇ ਹਵਾਲੇ ਨਾਲ ਪਤਾ ਲੱਗਿਆ ਕਿ ਜੋ ਮੌਜੂਦਾ ਜਿਹੜੇ ਐਡਵੋਕੇਟ ਜਨਰਲ ਨੇ APS ਦਿਓਲ, ਜੋ ਕਿ ਖੁਦ ਵੈਸੇ ਉਹਨਾਂ ਦੀ ਨਿਯੁਕਤੀ ਵਿਵਾਦਾਂ 'ਚ ਹੈ, ਖਾਸ ਕਰ ਵਿਦਿਨ ਕਾਂਗਰਸ ਹੀ ਕਾਂਗਰਸ ਪ੍ਰਧਾਨ ਉਹਨਾਂ ਦਾ ਵਿਰੋਧ ਕਰ ਰਹੇ ਨੇ, ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜਾ ਹੈਗਾ ਨਾ ਕਿ ਇਹ ਅਖਲਾਕੀ ਤੌਰ 'ਤੇ ਸਹੀ ਨਹੀਂ, ਐਥੀਕਲੀ ਸਹੀ ਨਹੀਂ ਹੈਗਾ ਕਿ ਬਿਨਾਂ ਕੋਰਟ ਦੇ ਵਿੱਚ ਚੀਜ਼ ਪਈ ਹੈ, ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ, ਕਿ ਸਰਕਾਰ ਆਪਣੇ ਤੌਰ 'ਤੇ ਹੀ ਫਿਰ ਕਾਰਵਾਈ ਕਰਨ ਲੱਗ ਜੇ, ਇਹ 'ਚ ਕਿੰਨਾ ਕੁ ਦਮ ਲੱਗਦਾ ਜੇ ਤੁਸੀਂ ਟਿੱਪਣੀ ਕਰਨਾ ਚਾਹੋ, ਕਿਉਂਕਿ ਤੁਹਾਡੇ ਹਮਰੁਤਬਾ ਵੀ ਨੇ ਉਹ ਸਾਰਾ ਕੁਝ ਹੈ। ਐਥਿਕ ਦੀ ਕੋਈ ਇਹਦੇ 'ਚ ਗੱਲ ਨਹੀਂ ਹੈਗੀ, ਮੈਂ ਅਸੀਂ ਸਾਨੂੰ ਤਾਂ ਜਿਹੜੀ ਪੜ੍ਹਾਈਆਂ ਗਈਆਂ ਲੀਗਲ ਐਥਿਕਸ ਹੀ ਪੜ੍ਹਾਈਆਂ ਗਈਆਂ, ਐਥਿਕਸ ਤਾਂ ਹੁੰਦਾ ਹੀ ਨਹੀਂ ਕੋਈ ਜੀ, ਸਾਡੇ ਲੀਗਲ ਐਥਿਕਸ ਹੁੰਦੇ ਨੇ,
ਕੀ ਕੋਈ ਕੀ ਜੇ ਤੁਹਾਡੇ ਕੋਲ ਆਪਣੀ ਤੁਸੀਂ ਇੱਕ ਰਿਪੋਰਟ ਸਬਮਿਟ ਕੀਤੀ ਹੋਵੇ, ਹੁਣ ਪੰਜਾਬ ਸਰਕਾਰ ਨੇ STF ਦੀ ਰਿਪੋਰਟ ਦੇ ਉੱਤੇ ਇਹ ਹੀ ਕਿਹਾ ਜਿਹੜੀ ਸੀਲ ਬੰਦ ਪਈ ਹੈ ਜੋ ਸੁਣਨ ਨੂੰ ਆਉਂਦਾ ਹੈ ਵੀ ਹਾਂ ਅਸੀਂ ਕਾਰਵਾਈ ਕਰਨਾ ਚਾਹੁੰਦੇ ਹਾਂ ਜੀ, ਜੇ ਤੁਸੀਂ ਆਪ ਕਿਹਾ ਅਸੀਂ ਕਾਰਵਾਈ ਕਰਨਾ ਚਾਹੁੰਦੇ ਹੋ ਤਾਂ ਕੀ ਤੁਸੀਂ ਜਿਹੜਾ ਹੈਗਾ ਨਵਜੋਤ ਸਿੰਘ ਸਿੱਧੂ ਜੋ ਕਿ ਹਾਲਾਂਕਿ ਉਹਨਾਂ ਦਾ ਅਸਤੀਫਾ ਦੇ ਚੁੱਕੇ ਨੇ ਪਰ ਮਨਜ਼ੂਰ ਨਹੀਂ ਹੋਇਆ, ਇਸ ਕਰਕੇ ਉਹ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ ਤੇ ਈਵਨ ਕਿ ਉਹ ਵੈਰੀ ਗੁੱਡ ਬੁੱਕ 'ਚ ਨੇ ਹਾਈਕਮਾਨ ਦੇ, ਕਿਉਂਕਿ ਉਹ ਆਪਣੇ ਤੌਰ 'ਤੇ ਹੀ ਕਹਿ ਚੁੱਕੇ ਨੇ ਕਿ ਮੈਂ ਗਾਂਧੀ ਪਰਿਵਾਰ ਦੇ ਨਾਲ ਗੁੱਡਬੁੱਕ 'ਚ ਰਹਿਣਾ ਜ਼ਿਆਦਾ ਪਸੰਦ ਕਰਦਾ, ਜ਼ਿਆਦਾ ਪੱਕਾ ਖੜਾ, ਮੈਨੂੰ ਨਹੀਂ ਲੋੜ ਕਿਸੇ ਅਹੁਦੇ ਦੀ। ਤਾਂ ਕੀ ਲੱਗਦਾ ਕਿ ਉਹ ਜਿਹੜਾ ਸਵੇਰੇ ਉੱਠ ਕੇ ਟਵੀਟ ਕਰ ਦਿੰਦੇ ਨੇ ਕਿ ਅੱਜ ਇਨਸਾਫ਼ ਹੋ ਜਾਏਗਾ ਹਾਈਕੋਰਟ 'ਚ, ਅੱਜ ਇਹ ਹੋ ਜਾਏਗਾ, ਅੱਜ ਤਰੀਕ ਲੱਗੀ, ਅੱਜ ਇਹ ਲੱਗੀ ਹੈ, ਕਿ ਉਹ ਉਹਨੂੰ ਤੁਸੀਂ ਇਹ ਸ਼ੀਸ਼ਾ ਦਿਖਾ ਦਿਓ ਕਿ ਭਾਈ ਸਾਹਿਬ ਤੁਸੀਂ ਆਪਣੀ ਸਰਕਾਰ ਨੂੰ ਕਹੋ ਕਿ ਉਹ ਹੁਣੇ ਕੰਮ ਕਰ ਲਵੇ, ਐਕਸ਼ਨ ਲੈ ਲਵੇ, ਬਜਾਏ ਕਿ ਸਵੇਰੇ ਉੱਠ ਕੇ ਉਹ ਚਿੜੀ ਦੀ ਪੂਛ ਦੱਬਣ ਨਾਲੋਂ। ਦੇਖੋ ਉਹ ਵੀ ਹੈਂਡੀਕੈਪ ਨੇ ਤੁਹਾਨੂੰ ਲੱਗਦਾ ਸਿਆਸੀ ਤੌਰ ਤੇ? ਹਾਂ, ਉਹਦਾ ਕਾਰਨ ਹੈ ਵੇ ਕਿ ਜਿਹੜਾ PPCC ਪ੍ਰਧਾਨ ਰਹਿ ਗਿਆ ਹੈ ਨਾ, ਉਹਦੇ ਕੋਲ ਪਾਵਰ ਤਾਂ ਕੋਈ ਹੈ ਨਹੀਂ। ਤਾਂ ਰੌਲਾ ਪਾਉਣ ਜੋਗਾ ਹੀ ਹੁੰਦਾ। ਪਰ ਸਰਕਾਰ ਤਾਂ ਆਪਣੀ ਹੈ ਨਾ? ਨਹੀਂ, ਸਰਕਾਰ ਤਾਂ ਆਪਣੀ ਹੈਗੀ ਹੈ, ਪਰ ਕੀ ਸਰਕਾਰੀ ਜਿਹੜੇ ਮਸਲਿਆਂ ਵਿੱਚ ਉਹ ਇੰਟਰਫੇਅਰ ਕਰ ਸਕਦੇ? ਲੀਗਲੀ ਨਹੀਂ ਕਰ ਸਕਦੇ, ਉਹ ਤਾਂ ਕਰਨ ਦੀ ਕੋਸ਼ਿਸ਼ ਕਰਦੇ ਨੇ ਨਾ। ਉਹਨਾਂ ਦੀ ਕੋਸ਼ਿਸ਼ ਹੈ ਨਾ, ਉਹਨਾਂ ਦੀ ਕੋਸ਼ਿਸ਼ ਹੈ ਵੀ ਸਾਰਿਆਂ ਨੂੰ ਰਲ ਕੇ ਚੱਲਣਾ ਚਾਹੀਦਾ ਜੀ। ਅਸਲ ਵਿੱਚ ਜਦੋਂ ਚੀਫ ਮਿਨਿਸਟਰ ਨੂੰ ਲਾਹਣ ਦੀ ਸਾਰੀ ਪ੍ਰਕਿਰਿਆ ਸ਼ੁਰੂ ਹੋਈ ਉਦੋਂ ਸ਼ੁਰੂਆਤ ਤਾਂ ਇਹਨਾਂ ਨੇ ਕੀਤੀ, ਬਾਕੀਆਂ ਨੇ ਇਹਨਾਂ ਦੇ ਸਾਥ ਦਿੱਤਾ। ਜੋ ਕੁਝ ਹੁਣ ਅਜੇ ਚੰਨੀ ਸਾਹਿਬ ਜਿਸ ਕੁਰਸੀ ਤੇ ਬੈਠੇ ਨੇ ਉਹਦੇ ਪਿੱਛੇ ਘਾਲਣਾ ਤਾਂ ਨਵਜੋਤ ਸਿੱਧੂ ਦੀ ਹੈ, ਪਰ ਉਹ ਘਾਲਣਾ ਨੂੰ ਯਾਦ ਕਰਨ ਦੀ ਲੋੜ ਨਹੀਂ ਨਾ, ਹੁਣ ਤਾਂ ਚੀਫ ਮਿਨਿਸਟਰ ਬਣ ਗਏ ਨੇ। ਪੋਲਿਟਿਕਸ ਵਿੱਚ ਇਹੀ ਤਾਂ ਗੇਮ ਹੈ। ਮਤਲਬ ਚੰਨੀ ਵੀ ਉਸੇ ਬਿਹੇਵੀਅਰ 'ਚ ਆ ਗਏ ਨੇ ਜਿਸ ਬਿਹੇਵੀਅਰ 'ਚ ਅਮਰਿੰਦਰ ਸਿੰਘ ਰਹੇ ਨੇ। ਤੁਸੀਂ ਕਿਸੇ ਦੇ ਮੋਢਿਆਂ ਤੇ ਸਵਾਰ ਹੋ ਕੇ CM ਬਣ ਜਾਂਦੇ ਹੋ, ਮੁੜ ਕੇ ਅਸੀਂ ਭੁੱਲ ਜਾਂਦੇ ਹੋ ਮੋਢੇ ਕਿਹੜੇ ਸੀਗੇ। ਪੋਲਿਟਿਕਸ ਇਹੋ ਜਿਹੀ ਡਰਟੀ ਗੇਮ ਹੈ ਜੀ। ਇਹੀ ਨਵਜੋਤ ਸਿੱਧੂ ਹੋਰੀ ਮਹਿਸੂਸ ਕਰ ਰਹੇ ਨੇ। ਟਵੀਟ ਕਰਨਾ ਵੀ ਉਹਨਾਂ ਦੀ ਇਸੇ ਮਜਬੂਰੀ 'ਚੋਂ ਹੀ ਆਉਂਦਾ ਹੈ। ਉਹ ਯਾਦ ਕਰਾਉਂਦੇ ਨੇ ਸਰਕਾਰ ਨੂੰ ਮੋਸਟ ਪ੍ਰੋਬਲੀ ਕਿ ਤੁਹਾਡੀ ਇਹ ਡਿਊਟੀ ਸੀਗੀ ਜਿਸ 'ਤੇ ਆਪਾਂ ਅਮਰਿੰਦਰ ਨੂੰ ਚੇਂਜ ਕੀਤਾ, ਕੱਲ੍ਹ ਨੂੰ ਅਸੀਂ ਲੋਕਾਂ 'ਚ ਜਾਣਾ, ਲੋਕਾਂ ਨੂੰ ਅਸੀਂ ਕੀ ਮੂੰਹ ਦਿਖਾਵਾਂਗੇ, ਇਸ ਕਰਕੇ ਇਹ ਕੰਮ ਕਰਨਾ ਜ਼ਰੂਰੀ ਹੈ ਜੀ। ਤਾਂ ਹੀ ਉਹ ਕਹਿੰਦੇ AG ਬਦਲੋ, ਤਾਂ ਹੀ ਉਹ ਕਹਿੰਦੇ ਨੇ DGP ਹੈ ਨਾ ਲਗਾਓ। ਮੈਨੂੰ ਤਾਂ ਇਹੀ ਲੱਗਦਾ, ਜਿੰਨੀ ਕੁ ਸਮਝ ਮੈਨੂੰ ਪੋਲਿਟਿਕਸ ਦੀ ਹੈਗੀ ਹੈ ਜੀ, ਉਹ ਪ੍ਰਭਾਵ ਪਾਉਣਾ ਚਾਹੁੰਦੇ ਨੇ ਵੀ ਤੁਸੀਂ ਗਲਤ ਹੋ, ਤੁਹਾਨੂੰ ਮੈਂ ਇਹ ਵੀ ਯਾਦ ਕਰਾਉਣ ਦਾ ਤਰੀਕਾ ਹੀ ਹੈ ਜੀ। ਚਲੋ ਸਿੱਧੂ ਤਾਂ ਬਾਹਰ ਨੇ, ਪਰ ਚਲੋ ਖੈਰ ਤੁਹਾਨੂੰ ਵੈਸੇ ਸਵਾਲ ਪੁੱਛਣਾ ਤਾਂ ਨਹੀਂ ਬਣਦਾ, ਪਰ ਜਨਤਾ ਦੀ ਕਚਹਿਰੀ ਹੈ, ਜਨਤਾ ਦੀ ਕਚਹਿਰੀ 'ਚ ਦੋ ਸੁਹਿਰਦ ਪੰਜਾਬੀ ਡਿਸਕਸ ਕਰ ਸਕਦੇ ਨੇ ਕਿਸੇ ਵੀ ਨੁਕਤੇ ਨੂੰ। ਦੂਜੇ ਬੰਦੇ ਨੇ ਜੀ ਸੁਖਜਿੰਦਰ ਸਿੰਘ ਰੰਧਾਵਾ, ਜੋ ਕਿ ਜੇਲ੍ਹ ਮੰਤਰੀ ਵੀ ਰਹੇ ਨੇ, ਉਹਨਾਂ ਨੂੰ ਇਸ ਤਰ੍ਹਾਂ ਦੇ ਚੀਜ਼ਾਂ ਨਾਲ, ਹੋਮ ਮਿਨਿਸਟਰ ਹੈਗੇ ਨੇ, ਹੁਣ ਹੋਮ ਮਿਨਿਸਟਰ, ਮੈਂ ਉੱਥੇ ਹੀ ਆ ਰਿਹਾ ਸੀ ਜੀ, ਉਹਨਾਂ ਦਾ ਹੀ ਹੁਣ ਅਧਿਕਾਰ ਖੇਤਰ ਹੈ ਜੇ ਸਿੱਧੇ ਤੌਰ 'ਤੇ ਗੱਲ ਕਰੀਏ ਤਾਂ, ਠੀਕ ਹੈ, ਕਿਉਂਕਿ ਨਵਜੋਤ ਸਿੰਘ ਸਿੱਧੂ ਅਕਸਰ ਕਹਿੰਦੇ ਹੁੰਦੇ ਸੀ ਕਿ ਮੈਨੂੰ ਗ੍ਰਹਿ ਮੰਤਰਾਲਾ ਦੇ ਦਿਓ, ਗ੍ਰਹਿ ਵਿਭਾਗ ਦੇ ਦਿਓ, ਅਤੇ ਮੈਂ ਇੱਕ ਦਿਨ 'ਚ ਚੱਕ ਕੇ ਮਜੀਠੀ ਨੂੰ ਅੰਦਰ ਕਰ ਦੂੰਗਾ। ਤਾਂ ਅੱਜ ਚਲੋ ਉਹਨਾਂ ਕੋਲ ਨਹੀਂ ਤਾਂ ਉਸੇ ਫਿਤਰਤ ਦੇ, ਉਸੇ ਤਬੀਅਤ ਦੇ ਦੂਜੇ ਵਿਅਕਤੀ ਕੋਲ, ਜੋ ਕਿ ਉਸ ਤੋਂ ਵੀ ਵੱਧ ਕੱਟੜ ਵਿਰੋਧੀ ਮਜੀਠੀਆ ਦਾ ਮਾਝੇ ਦੀ ਜਿਹੜੀ ਹੈਗੀ ਹੈ ਪੋਲੀਟਿਕਸ 'ਚੋਂ ਆਉਂਦੇ ਨੇ। ਤਾਂ ਸੁਖਜਿੰਦਰ ਸਿੰਘ ਰੰਧਾਵਾ ਨੇ ਕੀ ਲੱਗਦਾ ਹੈ ਕਿ ਉਹ ਵੀ ਹੁਣ ਜਿਹੜਾ ਤੁਹਾਨੂੰ ਮਹਿਸੂਸ ਹੁੰਦਾ ਕਿ ਇੱਛੁਕ ਨਹੀਂ ਰਹੇਗੇ ਇਸ ਮਾਮਲੇ 'ਚ ਕੰਮ ਕਰਨਾ, ਨਸ਼ਿਆਂ ਦੇ ਮੁੱਦੇ ਦੇ ਉੱਤੇ ਉਹਨਾਂ ਨੇ ਕੋਈ ਕਾਰਵਾਈ ਕਰਕੇ ਦਿਖਾਉਣੀ ਹੈ, ਖਾਸ ਕਰ ਜਦੋਂ ਇੰਨੀ ਜ਼ਿਆਦਾ ਫਾਈਂਡਿੰਗਸ ਇੱਕ ਰਿਪੋਰਟ ਦੀਆਂ ਪਈਆਂ ਨੇ ਉਹਨਾਂ ਕੋਲ ਵੀ? ਸੀਲਬੰਦ ਤਾਂ ਹਾਈਕੋਰਟ ਪਈ ਹੈ ਨਾ, ਉਹਦੀ ਕਾਪੀ ਤਾਂ ਅਸਲੀ ਜਿਹੜੀ ਹੈਗੀ ਆ ਗ੍ਰਹਿ ਵਿਭਾਗ ਕੋਲ ਹੈਗੀ। ਸੀਲਬੰਦ ਤਾਂ ਪਈ ਹੈ ਰਿਪੋਰਟ, ਪਰ ਰਿਪੋਰਟ ਤਾਂ ਉਹਨਾਂ ਦੀ ਆਪਣੀ ਪੰਜਾਬ। ਮੈਂ ਉਹੀ ਕਹਿ ਰਿਹਾ ਜੀ, ਉਹ ਤਾਂ ਅਸਲੀ ਤਾਂ ਉਹਨਾਂ ਕੋਲ ਆਪਣੇ ਕੋਲ ਪਏ ਸਾਰੇ ਤੱਥ। ਮੈਂ ਤਾਂ ਉਹਨਾਂ ਦੇ ਵਿਭਾਗ ਕੋਲ ਪਏ ਨੇ। ਆਪਾਂ ਉਸੇ ਗੱਲ 'ਤੇ ਵਾਪਸ ਆਉਂਦੇ ਹਾਂ, ਰਿਪੋਰਟ ਪੰਜਾਬ ਸਰਕਾਰ ਦੀ ਹੈ, ਪੰਜਾਬ ਸਰਕਾਰ ਜਦੋਂ ਮਰਜ਼ੀ ਐਕਸ਼ਨ ਲੈ ਸਕਦੀ ਹੈ ਜੀ, ਸਪਸ਼ਟ ਹੈ। ਕੋਈ ਕੰਟੈਂਪਟ ਆਫ ਕੋਰਟ ਨਹੀਂ ਬਣਦੀ ਕਿਉਂਕਿ ਸਰਕਾਰ ਹਾਈਕੋਰਟ ਨੇ ਰੁਕਾਵਟ, ਕੋਈ ਅਦਾਲਤ ਦੀ ਅਵੱਗਿਆ ਨਹੀਂ ਬਣਦੀ। ਇਹ ਸੇਮ ਗੱਲ ਜਿਹੜੀ ਹੈ ਜਸਟਿਸ ਰਾਜਨ ਗੁਪਤਾ ਦੇ ਬੈਂਚ 'ਤੇ ਜਦੋਂ ਅਤੁਲ ਨੰਦਾ ਹੋਰੀ ਲਾਸਟ ਟਾਈਮ ਪੇਸ਼ ਹੋਏ ਨੇ, ਮੈਂ ਜੱਜ ਸਾਹਿਬ ਨੂੰ ਇਹ ਕਿਹਾ, ਮੈਂ ਕਿਹਾ ਜੱਜ ਸਾਹਿਬ ਇਹ ਬਹਾਨਾ ਲਗਾਉਂਦੇ ਨੇ ਵੀ ਤੁਹਾਡੇ ਕੋਲ ਕੇਸ ਪੈਂਡਿੰਗ ਪਿਆ। ਕਹਿੰਦਾ ਅੱਜ ਤੱਕ ਕੋਈ ਰੋਕ ਨਹੀਂ ਲਾਈ। ਅਦਾਲਤ ਦੇ ਵਿੱਚ ਹੋਈ ਹੈ, ਅਤੇ ਨੰਦੇ ਨੂੰ ਕਿਹਾ ਕਿਉਂ ਵਾਈ ਮਿਸਟਰ ਨੰਦਾ, ਅਤੇ ਉਹ ਕਹਿੰਦੇ ਜੀ ਆਈ ਡੋਂਟ ਕਮ ਇਨ ਬਿਟਵੀਨ ਮਿਸਟਰ ਨਵਕਿਰਨ ਐਂਡ ਦਾ ਕੋਰਟ ਪਾਸ ਐਨੀ ਆਰਡਰਸ, ਕਿਉਂਕਿ ਉਹ ਤੱਕ ਹਥਿਆਰ ਉਹ ਛੁੱਟ ਚੁੱਕਿਆ ਸੀਗਾ, ਕਿਉਂਕਿ ਕੈਪਟਨ ਅਮਰਿੰਦਰ ਸਿੰਘ
ਦੇ ਖਿਲਾਫ ਬਗਾਵਤ ਸ਼ੁਰੂ ਹੋ ਚੁੱਕੀ ਸੀਗੀ ਤੇ ਅਤੁਲ ਨੰਦਾ ਵੀ ਕਹਿੰਦਾ ਜੀ ਕਿ ਜੋ ਮਰਜ਼ੀ ਸੀ ਉਹ ਚਾਹੁੰਦੇ ਸੀ ਇਹ ਤਾਂ ਫਿਰ ਜੁਲਾਈ ਜਾਂ ਜੂਨ ਦੀ ਗੱਲ ਜੂਨ ਦੀ ਗੱਲ ਹੋਈ ਹਾਂ ਜੂਨ ਦੀ ਗੱਲ ਕਿਉਂਕਿ ਅਪ੍ਰੈਲ 'ਚ ਮੈਂ ਦਰਖਾਸਤ ਦਿੱਤੀ ਹੈ ਕਿਉਂਕਿ ਉਹ ਚਾਹੁੰਦੇ ਸੀਗੇ ਵੀ ਅਦਾਲਤ ਜਿਹੜੀ ਹੈਗੀ ਹੈ ਕਹਿ ਦੇਵੇ ਵੀ ਤੁਸੀਂ ਕਾਰਵਾਈ ਕਰ ਲਓ ਅਤੇ ਅਸੀਂ ਕਾਰਵਾਈ ਕਰ ਦਾਂਗੇ ਤਾਂ ਕਿ ਅਕਾਲੀਆਂ ਨਾਲ ਜਿਹੜਾ ਸਾਡਾ ਵਾਅਦਾ ਉਹ ਪੂਰਾ ਹੋ ਜਾਵੇ ਮੈਨੂੰ ਇਹ ਲੱਗਦਾ ਜੀ ਅਸੀਂ ਗੱਲਬਾਤ ਕੀਤੀ ਹੈ ਐਡਵੋਕੇਟ ਨਵਕਰਨ ਸਿੰਘ ਉਹਨਾਂ ਨਾਲ ਜਿਸ ਤੋਂ ਕਿ ਕਾਨੂੰਨੀ ਤੌਰ ਦੇ ਉੱਤੇ ਇੱਕ ਗੱਲ ਸਪਸ਼ਟ ਹੁੰਦੀ ਹੈ ਕਿ ਜੇਕਰ ਨਸ਼ਿਆਂ ਵਾਲੇ ਕੇਸ ਦੇ ਵਿੱਚ ਪੰਜਾਬ ਸਰਕਾਰ ਨੇ ਹੁਣ ਵੀ ਕੋਈ ਕਾਰਵਾਈ ਕਰਨੀ ਹੈ ਤਾਂ ਉਸ ਦੇ ਉੱਤੇ ਅਦਾਲਤ ਦੀ ਨਾ ਤਾਂ ਕੋਈ ਪਾਬੰਦੀ ਹੈ ਇੱਥੋਂ ਤੱਕ ਕਿ ਜਿਵੇਂ ਨਵਕਰਨ ਸਿੰਘ ਉਹਨਾਂ ਨੇ ਰੈਫਰੈਂਸ ਦਿੱਤਾ ਹੈ ਕਿ ਪਿਛਲੀਆਂ ਕੁਝ ਸੁਣਵਾਈਆਂ ਦੌਰਾਨ ਜਦੋਂ ਐਡਵੋਕੇਟ ਜਨਰਲ ਅਤੁਲ ਨੰਦਾ ਸੀਗੇ ਤਾਂ ਉਦੋਂ ਜੱਜ ਸਾਹਿਬ ਨੇ ਹੀ ਜ਼ੁਬਾਨੀ ਤੌਰ ਦੇ ਉੱਤੇ ਜਿਹੜਾ ਹੈਗਾ ਉਹਨਾਂ ਨੂੰ ਚੂੰਡੀ ਵੜਤੀ ਸੀ ਕਿ ਅਸੀਂ ਤਾਂ ਤੁਹਾਨੂੰ ਰੋਕਿਆ ਹੀ ਨਹੀਂ ਹੋਇਆ ਹੈਗਾ ਇਸ ਮਾਮਲੇ 'ਚ ਕਾਰਵਾਈ ਕਰਨ ਦੇ ਉੱਤੇ ਜਾਂ ਖਾਸ ਕਰ ਉਸ ਰਿਪੋਰਟ ਦੇ ਅੰਦਰ ਜੋ ਫਾਈਂਡਿੰਗਸ ਨੇ ਜਾਂ ਉਸ ਰਿਪੋਰਟ ਦੇ ਦੀਆਂ ਜੋ ਲੱਭਤਾਂ ਦੇ ਆਧਾਰ ਦੇ ਉੱਤੇ ਜੋ ਬੰਦੇ ਜਿਹੜੇ ਨੇ ਉਹ ਨਿਸ਼ਾਨਦੇਹ ਹੁੰਦੇ ਨੇ ਕਿ ਇਹਨਾਂ ਖਿਲਾਫ਼ ਕਾਰਵਾਈ ਕਰਨੀ ਬਣਦੀ ਹੈ ਸੋ ਇਹ ਹੁਣ ਮੇਰੇ ਖਿਆਲ 'ਚ ਨਵਜੋਤ ਸਿੰਘ ਸਿੱਧੂ ਉਹਨਾਂ ਨੂੰ ਤਾਂ ਇੱਕ ਤਰ੍ਹਾਂ ਨਾਲ ਹਮਦਰਦੀ ਦੇ ਤੌਰ 'ਤੇ ਨਵਕਰਨ ਸਿੰਘ ਉਹਨਾਂ ਨੇ ਵੀ ਬਰੀ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿਉਂਕਿ ਉਹ ਵਿਚਾਰਿਆਂ ਵਾਲੀ ਪਰਿਭਾਸ਼ਾ 'ਚ ਜਿਹੜਾ ਘਿਰਦੇ ਨਜ਼ਰ ਆਉਂਦੇ ਨੇ ਪਰ ਸਿੱਧਾ ਸਵਾਲ ਜਿਹੜਾ ਹੈਗਾ ਹੁਣ ਦੇ ਉਪ ਮੁੱਖ ਮੰਤਰੀ ਜਿਨ੍ਹਾਂ ਕੋਲ ਗ੍ਰਹਿ ਵਿਭਾਗ ਹੈ ਸੁਖਜਿੰਦਰ ਸਿੰਘ ਰੰਧਾਵਾ ਅਤੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਉੱਤੇ ਖੜਾ ਹੁੰਦਾ ਕਿ ਜੇਕਰ ਉਹਨਾਂ ਦੇ ਅੰਦਰ ਸੱਚੀ ਮੁੱਚੀ ਇੱਛਾ ਸ਼ਕਤੀ ਹੈ ਕਿ ਉਹਨਾਂ ਨੇ ਨਸ਼ਿਆਂ ਦੇ ਮੁੱਦੇ ਦੇ ਉੱਤੇ ਕਾਰਵਾਈ ਕਰਨੀ ਸੀ ਖਾਸ ਕਰ STF ਦੀ ਰਿਪੋਰਟ ਦੇ ਉੱਤੇ ਜਿਹਦਾ ਕਿ ਇਹ ਬਹਾਨਾ ਲਿਆ ਜਾਂਦਾ ਰਿਹਾ 2.5 ਸਾਲ 3 ਸਾਲ ਕਿ ਉਹਦਾ ਸੀਲਬੰਦ ਰੂਪ ਦੇ ਵਿੱਚ ਲਿਫਾਫਾਬੰਦ ਰੂਪ ਦੇ ਵਿੱਚ ਹਾਈਕੋਰਟ ਦੇ ਵਿੱਚ ਪਈ ਹੈ ਪਰ ਉਸ ਦੇ ਉੱਤੇ ਕਾਰਵਾਈ ਕਰਨ ਤੋਂ ਤਾਂ ਕਿਸੇ ਨੇ ਰੋਕਿਆ ਹੀ ਨਹੀਂ ਹੋਇਆ ਇਹ ਸਿੱਧਾ ਜਿਹੜਾ ਸਵਾਲ ਖੜਾ ਹੁੰਦਾ ਹੁਣ ਦੋ ਬੰਦਿਆਂ ਦੇ ਉੱਤੇ ਚਰਨਜੀਤ ਸਿੰਘ ਚੰਨੀ ਅਤੇ ਸੁਖਜਿੰਦਰ ਸਿੰਘ ਰੰਧਾਵਾ ਬਹੁਤ ਸ਼ੁਕਰੀਆ ਜੀ